ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਸਾਧ ਸੰਗਤ ਸਾਰੇ ਪਿਆਰ ਦੇ ਨਾਲ ਗੁਰਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਹਾਜ਼ਰੀ ਤਾਂ ਉਦੋਂ ਹੀ ਲੱਗ ਜਾਂਦੀ ਹੈ ਜਦੋਂ ਸਤਿਗੁਰ ਦੇ ਪਾਵਨ ਪਵਿੱਤਰ ਚਰਨਾਂ 'ਚ ਜੁੜ ਕੇ ਕੀਰਤਨ ਗੁਰਮਤਿ ਦੀ ਕਥਾ ਸਰਵਣ ਕਰ ਲਈਏ। ਤੋ ਇਸ ਸਥਾਨ ਦੇ ਮੁੱਖ ਸੇਵਾਦਾਰ ਮਹਾਂਪੁਰਖ ਸੰਤ ਬਾਬਾ ਜਸਵੰਤ ਸਿੰਘ ਜੀ, ਜਿਨ੍ਹਾਂ ਦਾ ਨਾਨਕਸਰ ਸੰਪਰਦਾ ਦੇ ਨਾਲ ਅਤੇ ਬੜੇ ਸਾਲਾਂ ਦਾ ਪਿਆਰ ਹੈ, ਸਾਡੇ ਜਨਮ ਤੋਂ ਪਹਿਲਾਂ ਦਾ ਵੀ, ਅਰਦਾਸ ਨਾਲ ਵੀ ਕੋਈ 4-5 ਸਾਲ ਤੋਂ ਇਹਨਾਂ ਦਾ ਪਿਆਰ ਸਨੇਹ ਬਣਿਆ, ਜਿਸ ਸਨੇਹ ਦਾ ਸਦਕਾ ਹਰ ਵਾਰੀ ਆਪਣਾ ਸੁਨੇਹਾ ਭੇਜਦੇ ਨੇ, ਜਿਹਨੂੰ ਸਿਰ ਮੱਥੇ ਪ੍ਰਵਾਨ ਕਰਕੇ ਹਾਜ਼ਰੀ ਭਰਨ ਆਉਂਦੇ ਹਾਂ। ਤੋ ਸਮੇਂ ਦੀ ਪਾਬੰਦੀ ਹੁੰਦੀ ਹੈ। ਬਹੁਤ ਗੁਣੀ ਗਿਆਨੀ ਮੇਰੇ ਪਿਤਾ ਸਮਾਨ ਮਹਾਂਪੁਰਖ ਬੈਠੇ ਨੇ, ਜਿਨ੍ਹਾਂ ਦੇ ਨਾਲ ਅਰਦਾਸ ਨਾਨਕਸਰ ਸੰਪਰਦਾ ਵੱਲੋਂ ਸੰਤ ਸਮਾਜ ਵਿੱਚ ਵੀ ਵਿਚਰਦਾ ਰਿਹਾ ਔਰ ਵਿਚਰ ਰਿਹਾ ਹਾਂ। ਮੈਂ ਉਹਨਾਂ ਸਾਹਮਣੇ ਕੁਝ ਬੋਲਣਾ ਨਹੀਂ, ਤੋ ਇੱਕ ਹਾਜ਼ਰੀ ਦੇ ਤੌਰ 'ਤੇ ਦਾਸ ਨਾਨਕਸਰ ਸੰਪਰਦਾ ਵੱਲੋਂ ਜੋ ਇਹ ਮਹਾਨ ਗੁਰਮਤਿ ਸਮਾਗਮ ਮਹਾਂਪੁਰਖਾਂ ਵੱਲੋਂ ਉਲੀਕਿਆ, ਉਹਦੇ ਵਿੱਚ ਹਾਜ਼ਰੀ ਭਰਦਾ। ਮੈਂ ਗੁਰਬਾਣੀ ਦੀ ਤੁੱਕ 'ਤੇ ਨਹੀਂ ਪੜ੍ਹਦਾ, ਪਰ ਸਾਡੇ ਨਾਨਕਸਰ ਦੀ ਇੱਕ ਗਜ਼ਲ ਮੇਰੇ ਜ਼ਹਿਨ ਵਿੱਚ ਘੁੰਮਦੀ ਹੈ, ਬਸ ਉਹ ਬਸ ਜਾਵੇ। ਸਾਡੇ ਮਹਾਂਪੁਰਖ ਜਿਨ੍ਹਾਂ ਨੇ 52 ਸਾਲ ਨਾਨਕਸਰ ਕੀਰਤਨ ਕੀਤਾ, ਇੱਕ ਪਦ ਬੜਾ ਸੋਹਣਾ ਪੜ੍ਹਦੇ ਸਨ, ਕਹਿੰਦੇ ਸੰਗਤ ਕਰਨੀ ਉਹ ਹੈ ਚੰਗੀ ਜਿੱਥੇ ਆਵੇ ਯਾਦ ਪਿਆਰਾ, ਬਿਰਤੀ ਜੁੜ ਜੇ ਦੁਨੀਆ ਭੁੱਲ ਜੇ ਤੋ ਜੀਵਨ ਸਫਲ ਹਮਾਰਾ। ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਜਿੰਨਾ ਮਰਜ਼ੀ ਘੰਟਿਆਂ ਵਧੀ, ਕਿਉਂਕਿ ਅਗਾਧ ਬੋਧ ਹੈ, ਮੁੱਕਣਾ ਨਹੀਂ। ਗੱਲ ਤਾਂ ਬਿਰਤੀ ਜੁੜਨ ਦੀ ਹੈ, ਦੁਨੀਆ ਟੁੱਟਣ ਦੀ ਹੈ, ਅਤੇ ਤਾਂ ਹੀ ਆ ਕੇ ਜੀਵਨ ਸਫਲ ਹੋਣਾ। ਇਹ ਜੀਵਨ ਸਫਲ ਕਰਨ ਦਾ ਹੀ ਵਸੀਲਾ ਮਹਾਂਪੁਰਖ ਬਣਾਉਂਦੇ ਨੇ ਹਰ ਸਾਲ ਦੇ ਸਮਾਗਮ ਦਾ। ਦਾਸ ਦੀ ਇਤਨੀ ਕੁ ਹਾਜ਼ਰੀ ਨੂੰ ਵੱਡੀ ਕਰਕੇ ਜਾਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।